ਜੇਤੂ ਟਰੈਕਟਰ ਪੰਜਾਬ ਭਰ ਚ ਨਾਮਣਾ ਵੱਡਾ ਤੇ ਮਾਲਵੇ ਤੋਂ ਚੱਲ ਕੇ ਆਇਆ। ਆਹ ਟਰੈਕਟਰ ਚੱਲਿਆ ਲੈ ਬਈ, ਆਹ ਟਰੈਕਟਰ ਦੀ ਤਾੜੀਆਂ ਮਾਰਦੇ ਜੇ ਤੋਰਾ ਵਧੀਆ ਲੱਗਾ ਤਾਂ ਜਿਤਾਰ ਹੈ ਤਾਂ ਮਾਲਕ ਦੇ ਹੱਥ 'ਚ ਹੈ। ਜ਼ਿੰਮੇਵਾਰੀਆਂ ਵੱਡੀਆਂ, ਬਹੁਤ ਵਧੀਆ ਟਰੈਕਟਰ ਚੱਲ ਰਿਹਾ ਹੈ ਔਰ ਸ਼ੁਰੂਆਤ ਅੱਛੀ ਕੀਤੀ ਹੈ, ਪਰ ਉਧਰਲੇ ਪਾਸੇ ਮੋੜ ਤੇ ਜਾ ਕੇ ਜਦੋਂ ਪੰਗਾ ਪੈਂਦਾ ਫਿਰ ਗੱਲਾਂ ਵੱਡੀਆਂ ਹੋ ਜਾਂਦੀਆਂ ਨੇ। ਇੰਡੀਆ ਕਮਾਲ ਹਰਦੀਪ ਸਮਾਂ ਆ 500 ਲੈ ਕੇ ਜਾਈਂ।